आधा घंटा ही ला ला चुप कर जा नहीं वो कहना मैनू ना करदा गल वक्खरी ही फिर मैं गुस्सा नहीं करना इतना गुस्सा ठीक कहना मूँह ते ना करदा मैं वो गल वक्खरी ही पर नहीं यार चीज टुटदी रहने दे फिर मैं इसको बंद करदा मैंने क्या इसको ऐसे ओपन करके दिखाते हैं वीडियो रोक ला नहीं नहीं वो पूरी बनेगी पैदा घंटा क्यों लगे ਲੋਕਾਂ ਨੂੰ ਯਾਦ ਆਵਾਂਗੇ ਭੈਣ ਭੈਣ ਲੋਕਾਂ ਵਿੱਚ ਮੰਦੀ ਨਾ दंगा कैसे ले रहा है ਆ ਵੀਰ ले भरा ਹੜ ਤੱਕ ਪੱਕੇ ਫਰਾਈ की ਤੇਲ ਫਰਾਈ ਅਰੇ ਵੀਰ ਕਿੰਨਾ ਟਾ ये तेरे यार। 10 मिनट ਅਗਰ 10 ਮਿੰਟ ਖੋਲ ਕੇ ਫਿਰ ਇਹਦਾ ਇੰਜਨ ਖੁੱਲਣਾ ये थे के दाऊगा हिते नहीं होता नहीं तो दूसरे ने वास्ते फाड़ के रख ਹਾਂਜੀ 1 2 3 4 ਆ ਵੇਖੋ ਵੀਰ ਆ ਵੇਖੋ 7-8 ਦਾ ਮਿੰਟ ਹੈ चल ਇਸੇ गल कर ला फिर हेलो हाँ ਦੱਸ ਦੇ ਹੋਈ ਜਾਣੀ क्या बस ये एंड कराई ला ਆਹੋ ਵੀਰਾ ਕੀ ਕਰਨ ਲੱਗੇ ਜੀ इंजन ओपन ਇੰਜਨ ਵੀਰ ਓਪਨ ਹੋਣ ਲੱਗਾ ਇਧਰੋਂ ਵੇਖਿਓ ਯਾਰ ਆਗੇ ਮੋਟਰਸਾਈਕਲ ਵੀਰ 220 ਇਹ ਇੱਕ ਵਾਰੀ ਹੋਰ ਨਾ ਵੇਖ ਲਓ 220 नहीं है हुने गया ਮੇਰੀ ਮਾਤਾ ਜੀ ਦੇ ਕਿੱਚੀ ਦੇ ਆ ਕੀ ਹੋ ਰਿਹਾ ਹੈ मेरा भी तेरा तुम देखा या वीडियो देखी है ਮੈਨੂੰ ਸੈਂਡ ਕਰ ਮੇਰਾ ਭਰਾ ਵੀਡੀਓ ਸੈਂਡ ਕਰ कितना हॉटस्पॉट देदा चल जा ਵੀਰ ਲੈ ਵੀਰ ਜਿੰਨਾ ਹੋਰ ਸਪੋਰਟ ਕਰਨਾ यार ਲੈ ਕਾਕੇ ਹੋਰ ਸਪੋਰਟ ਹੋਣ ਕਿਤੇ ਮੈਨੂੰ ਪਹਿਲਾਂ ਵੀਡੀਓ ਸੈਂਡ ਹੋਣੀ ਚਾਹੀਦੀ ਉਹ ਸਿਮੇ ਇੱਧਰ ਵੇਖ ਲਾ मूवी ने मुंह पाड़ता होगा बोला विके भला मुंह पाड़िया ना तू सुनानी कुत्ती दा फाइट दी होई नहीं इधर वो कराया बस ਉਹਦੀ ਵੀਡੀਓ ਹੀ ਨਹੀਂ ਬਣਾਈ ਤੁਹਾਡਾ ਦਿਮਾਗ ਹੀ ਬਹੁਤ ਖਤਰਾ ਆ ਬਹੁਤ ਬਹੁਤ ਜੇ ਨਾ ਛੱਡੇ ਤਾਂ ਸਾਨੂੰ ਪਾਉ ਕਰ ਦੇਣਾ ਫਿੱਟ ਬੋਲ ਹੈ ਦੇਸੀ ਤਰੀਓ ਲੌਕ ਤਰਾਉਣ ਵਾਸਤੇ ਡੰਡਾ ਹੁੰਦਾ ਉਹਨਾਂ ਦਾ ਸਪੈਸ਼ਲ ਬਣਿਆ ਦੇਖਿਆ ਨਾ ਉਧਰ ਬਣਾਇਆ ਸੀ ਨਾ ਉਹ ਮੂੰਹ 'ਚ ਪਾ ਦੇ ਕੁੱਤੇ ਦੇ ਅੱਜ ਕੱਲ ਫੇਰ ਕਰਾਉਣਾ ਹੀ ਆਪਾਂ ਹੁਸਨ ਕਹਿੰਦਾ ਮੈਂ ਹੱਥ ਨਾਲ ਤੋੜ ਦੇਣੀ ਆ ਬੋਲਣਾ ਵਿਕੇ ਨੂੰ ਕਹਿੰਦਾ ਤੂੰ ਸਾਡਾ ਆਪਣੇ ਨਹੀਂ ਮੇਰੀ ਵਾਲੀ ਦੀ ਕੋਈ ਗੱਲ ਨਹੀਂ ਮੈਂ ਤਾਂ ਤੋੜ ਦਾਂਗਾ ਲੈ ਜਾ ਪਰਾਂ ਨਹੀਂ ਸਾਨੂੰ ਕੀ ਆਪਾਂ ਉਧਰ ਨਹੀਂ ਬਾਲ ਬੋਲ ਕੇ ਛੱਡ ਦਾਂਗੇ ਆਲੇ ਤੇ ਮੈਂ ਅੱਜ ਮੈਂ ਲੱਗੇ 10 11 ਵਜੇ ਨਹੀਂ ਚੱਲ ਕੋਈ ਨਹੀਂ ਆਵਾਂਗੇ ਸੱਚੀ ਇਹ ਫੇਰ ਹੋਣੀ ਸਵੇਰੇ ਗਰਵੇ ਟੱਕਾ ਕਮਾਵਾਂਗਾ ਆ ਕੀ ਆ ਲੋਕ ਮੈਂ ਤਾਂ ਬੁੱਧੀ ਮਾਰ ਕੇ ਮੈਂ ਬਹੁ ਕੋਈ ਨਹੀਂ ਗੱਲਾਂ ਬਹੁ ਥੋੜੀ ਹੀ ਵੇਖਣਾ ਬਹੁ ਥੋੜੀ ਮੈਂ ਵੇਖਣਾ ਸੀ ਸਵੇਰੇ ਨਹੀਂ ਫਾਈਟ ਕਰਾਉਣੀ ਹੌਟਸਪੌਟ ਬੰਦ ਕੀਤਾ ਬਸ ਮੈਂ ਵੀ ਉਹਨੂੰ ਹੱਡ ਪਾਉਣਾ ਇਹਦਾ ਭਾਜੀ ਗੇੜ ਪਾ ਲਓ ਖਾਣਾ ਨਹੀਂ ਉਹਨੂੰ ਪਰ ਇੱਕ ਸਾਲ ਆਉ ਫੁੱਦਾ ਕਹਿੰਦਾ ਇਹਨੇ ਪਹਿਲਾਂ ਬਹੁ ਕੀਤਾ ਸਾਲਿਆ ਕੁੱਤੀ ਨਹੀਂ ਹੁਣ ਕੀ ਕਰਨਾ ਮੈਨੇ ਫਾਈਟ ਦੇਖੀ ਹੈ ਨਾ ਇਹਨੂੰ ਪਤਾ ਕੀ ਉਹ ਕਰਦੇ ਫਾਈਟ ਹੋ ਰਹੀ ਫਾਈਟਾਂ ਹੋ ਰਹੀ ਆਪਾਂ ਸੱਚੀ ਤਰੀ ਕਰਾਉਂਦੇ ਖੁਦ ਮਰਵਾਉਣ ਤੱਕ ਜਾਂਦੇ ਕੁੱਤਾ ਇਹ ਜਗੇ ਦਾ ਪੈਸਾ ਲੱਗਾ ਉਧਰ ਬੋਲ ਭਾਈ ਇੱਧਰ ਭਰਾਈ ਉਹਨੇ ਪੁੱਛਦਾ ਬੋਲੋ ਸੁਝਾ ਤੇ ਕਰ ਰੋਟੀ ਨਹੀਂ ਖਾਦੀ ਗਈ ਜਿਹੜੀ ਕਾ ਆ ਖੜੇ ਪਿੱਛੇ ਨਾ ਪਰ ਕੁੱਤੇ ਦੀ ਖਾਸੀਅਤ ਤੇ ਪਹਿਲਾਂ ਨਹੀਂ ਚੁੱਪ ਜਦੋਂ ਲੱਗੇ ਆਈ ਚਪੇੜ ਮਾਰੀ ਗਈ ਉਹ ਕਰਕੇ ਸਾਹ ਚੜ ਗਿਆ ਨੇ ਉਦਾਂ ਹੀ ਇਹ ਲੱਗੇ ਗਈ ਬਹੁਤ ਚਪੇੜ ਉਹਦੀ ਕੁੱਤੀ ਆ ਉਹਦੀ ਵੀ ਕੁੱਤੀ ਆ ਸੱਚੀ ਕੁੱਤੀ ਹੋਈ ਜੋ ਕੁੱਤਾ ਹੁੰਦਾ ਫਿਰ ਕਦੀ ਕੁੱਤਾ ਕੁੱਤੀ ਨਾਲ ਨਹੀਂ ਲੜਦਾ ਹੁਣ ਸੁੰਗਣੀ ਮੈਨੂੰ ਇਹ ਸੁਮਨੀ ਤੂੰ ਸੁਮਨਾ ਯਾਰ ਸਾਡਾ ਹੀ ਨਹੀਂ ਇਹ ਸਾਲ ਗੱਲਾਂ ਸੁਣਦਾ ਮੈਂ वो भी किथे है ਚੁੱਪ ਰਹਿ ਚੁੱਪ ਵੀਡੀਓ ਬਣਾਣੀ ਪੁੱਤਰੋ ਸਾਰਾ ਮੈਂ ਵੀਡੀਓ ਚ ਦੱਪੋ ਗਿਆ ਇਹ ਸੁੰਗੜੀ ਲਾਇਆ ਤੂੰ ਵੇ ਉਹ ਕੈਨ ਮਾਟਰ ਤੇ ਕੱਟਦੀ ਆਵਾਜ਼ आगे टिकटॉक के बंद हो गया खत्म हो जा ਖਰ ਪੁੱਛਦੇ ਨੇ इसको ओपन करने के लिए स्पेशल चाबी आती है हमारे पास है नहीं अब खुद दूसरे काम हो गया कितना खुद ही ਓਕੇ ਬਈ ਇਹਨਾਂ ਖੋਲ ਕੇ ਫਿਰ